ਅੱਜ ਦੀ ਇਹ ਵੀਡੀਓ ਵਿੱਚ ਤੁਸੀਂ ਸਿੱਖੋਗੇ ਲਿੰਕਿੰਗ ਵਰਡਸ ਨੂੰ ਕਿਵੇਂ ਯੂਜ਼ ਕਰਨਾ ਹੈ 8+ ਬੈਂਡਸ ਲਈ। ਆਪਾਂ ਵੀਡੀਓ ਵਿੱਚ ਕਵਰ ਕਰਾਂਗੇ ਲਿੰਕਿੰਗ ਵਰਡਸ ਹੁੰਦੇ ਕੀ ਆ, ਉਹਨਾਂ ਨੂੰ ਯੂਜ਼ ਕਿਵੇਂ ਕਰਨਾ ਹੈ, ਉਹਨਾਂ ਨੂੰ ਯੂਜ਼ ਕਿਉਂ ਕਰਨਾ ਹੈ, ਤੇ ਮੇਕ ਸ਼ੋਰ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖੋ ਕਿਉਂਕਿ ਆਪਾਂ ਵੀਡੀਓ ਵਿੱਚ ਕਾਫੀ ਐਗਜ਼ਾਮਪਲਸ ਕਵਰ ਕਰਾਂਗੇ ਲਿੰਕਿੰਗ ਵਰਡਸ ਨੂੰ ਯੂਜ਼ ਕਰਨ ਲਈ। ਹੈਲੋ ਗਾਇਸ, ਵਾਟਸ ਅਪ, ਜਪਨੀਤ ਸਿੰਘ ਹੈ ਫਰਮ ਤਰਵਰ। ਇਹ ਤੋਂ ਪਹਿਲਾਂ ਆਪਾਂ ਵੀਡੀਓ ਸਟਾਰਟ ਕਰੀਏ, ਮੇਕ ਸ਼ੋਰ ਤੁਸੀਂ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੇ ਨੋਟੀਫਿਕੇਸ਼ਨਸ ਔਨ ਕਰੋ। IELTS ਦੇ ਟਾਸਕ 1 ਜਾਂ ਟਾਸਕ 2 ਜਾਂ ਨੀਅਰਲੀ ਐਨੀਥਿੰਗ ਇਨ ਲਾਈਫ ਜੇ ਤੁਸੀਂ ਵਧੀਆ ਲਿਖਣਾ ਚਾਹੁੰਦੇ ਹੋ ਤਾਂ ਯੂ ਨੀਡ ਟੂ ਸ਼ੋ ਕਿ ਤੁਹਾਡੀ ਡੇਟਾ ਨਾਲ ਜਿਹੜੀ ਤੁਸੀਂ ਇਨਫੋਰਮੇਸ਼ਨ ਲਿਖ ਰਹੇ ਹੋ ਉਹ ਫਲੋ ਕਰ ਰਹੀ ਹੈ, ਵੀ ਜਿਹੜਾ ਤੁਹਾਡਾ ਪਹਿਲਾ ਆਈਡੀਆ ਹੈ ਉਹ ਦੂਜੇ ਆਈਡੀਆ ਨਾਲ ਲਿੰਕ ਕਿਵੇਂ ਹੋ ਰਿਹਾ ਹੈ। ਦਿਸ ਇਜ਼ ਵੇਅਰ ਲਿੰਕਿੰਗ ਵਰਡਸ ਜਾਂ ਜਿਵੇਂ ਤੁਸੀਂ ਕਹਿੰਦੇ ਕਨੈਕਟਰਸ ਦੇ ਕਮ ਇਨ ਪਲੇ। ਠੀਕ ਹੈ, ਆਈਡੀਆ A ਤੇ ਆਈਡੀਆ B ਨੂੰ ਲਿੰਕਿੰਗ ਵਰਡਸ ਕਨੈਕਟ ਕਰਦੇ ਆ ਤਾਂ ਕਿ ਉਹਦੀ ਇੱਕ ਸਟੋਰੀ ਬਣੇ। ਤਾਂ ਦਿਸ ਇਜ਼ ਵੇਅਰ ਵੀ ਯੂਜ਼ ਲਿੰਕਿੰਗ ਵਰਡਸ। ਠੀਕ ਹੈ, ਇਹਦੇ ਨਾਲ ਤੁਹਾਡੀ ਕੋਹੀਜ਼ਨ ਵੱਧਦੀ ਹੈ ਤੁਹਾਡੇ ਆਨਸਰ ਦੀ, ਤੇ ਜਿਹੜਾ ਅੱਗੇ ਪੜ੍ਹਨ ਵਾਲਾ ਹੁੰਦਾ ਐਗਜ਼ਾਮੀਨਰ ਜਾਂ ਕੋਈ ਵੀ ਜਿਹੜਾ ਵੀ ਤੁਹਾਡੀ ਰਿਪੋਰਟ ਪੜ੍ਹ ਰਿਹਾ ਉਹਨਾਂ ਨੂੰ ਉਹ ਰਿਪੋਰਟ ਚੰਗੀ ਤਰ੍ਹਾਂ ਸਮਝ ਆਉਂਦੀ ਹੈ, ਰਾਈਟ। ਤਾਂ ਦੇयर ਟੋਟਲ ਆਫ 7 ਟਾਈਪਸ ਆਫ ਲਿੰਕਿੰਗ ਵਰਡਸ। ਲੈਟਸ ਹੈਵ ਅ ਲੁੱਕ। ਸਭ ਤੋਂ ਪਹਿਲਾਂ ਜੇ ਤੁਸੀਂ ਇਨਫੋਰਮੇਸ਼ਨ ਐਡ ਕਰਨਾ ਚਾਹੁੰਦੇ ਹੋ ਤਾਂ ਦੇयर ਲਾਈਕ ਲਿੰਕਿੰਗ ਵਰਡਸ ਫॉर ਐਡਿੰਗ ਇਨਫੋਰਮੇਸ਼ਨ। ਉਸ ਤੋਂ ਬਾਅਦ ਜੇ ਤੁਸੀਂ ਦੋ ਆਈਡੀਆਜ਼ ਨੂੰ ਕੰਪੇਅਰ ਕਰਨਾ ਹੈ ਜਾਂ ਤੁਸੀਂ ਤਿੰਨ ਆਈਡੀਆਜ਼ ਨੂੰ ਕੰਪੇਅਰ ਕਰਨਾ ਹੈ ਤਾਂ ਉਹਦੇ ਲਈ ਲਿੰਕਿੰਗ ਵਰਡਸ ਹੁੰਦੇ ਆ, ਤੁਸੀਂ ਉਹਨੂੰ ਕੰਪੇਅਰ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਤੁਸੀਂ ਦੋ ਟਾਈਮ ਪੀਰੀਅਡਸ ਨੂੰ ਕੰਪੇਅਰ ਕਰ ਰਹੇ ਹੋ ਤੁਸੀਂ ਉੱਥੇ ਲਿੰਕਿੰਗ ਵਰਡਸ ਦੀ ਗੱਲ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜੇ ਤੁਸੀਂ ਕੋਈ ਪੂਰਾ ਓਵਰਆਲ ਆਈਡੀਆ ਨੂੰ ਸਮਰਾਈਜ਼ ਕਰਨਾ ਉੱਥੇ ਤੁਸੀਂ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ। ਠੀਕ ਹੈ, ਦੈਟ ਗਿਵਸ ਯੂ ਰੀਲੀ ਗੁੱਡ ਆਈਡੀਆ ਕਿ ਜਿਹੜਾ ਬੰਦਾ ਪੜ੍ਹ ਰਿਹਾ ਉਹਨੂੰ ਲਾਈਕ ਓਵਰਆਲ ਸਮਰੀ ਮਿਲ ਜਾਂਦੀ ਹੈ ਉਹਦੀ। ਉਸ ਤੋਂ ਬਾਅਦ ਇਫ ਯੂ ਵਾਂਟ ਟੂ ਇਲਸਟ੍ਰੇਟ ਅ ਪੁਆਇੰਟ, ਠੀਕ ਹੈ, ਜੇ ਤੁਸੀਂ ਕੋਈ ਆਪਣਾ ਪੁਆਇੰਟ ਬਣਾਉਣਾ ਹੈ, ਕਿਸੇ ਕੋਈ ਲਾਈਕ ਸਪੈਸੀਫਿਕ ਚੀਜ਼ ਟੱਕਣੀ ਹੈ, ਉਹ ਐਗਜ਼ਾਮਪਲ ਦੇਣਾ, ਤੁਸੀਂ ਉੱਥੇ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ। ਤੇ ਜੇ ਤੁਸੀਂ ਕਾਜ਼ ਐਂਡ ਇਫੈਕਟ ਸ਼ੋ ਕਰਨਾ ਚਾਹੁੰਦੇ ਹੋ ਉੱਥੇ ਵੀ ਤੁਹਾਡੇ ਕੋਲ ਲਿੰਕਿੰਗ ਵਰਡਸ ਹੈਗੇ ਆ ਕਿ ਲਾਈਕ ਐਕਸ਼ਨ A ਦਾ ਰਿਜ਼ਲਟ B ਸੀਗਾ, ਰਾਈਟ, ਤਾਂ ਉੱਥੇ ਆਪਾਂ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹਾਂ। ਤੇ ਫਾਈਨਲੀ ਆਪਾਂ ਲਿੰਕਿੰਗ ਵਰਡ ਸ਼ੋ ਕਰ ਸਕਦੇ ਹਾਂ ਇਫ ਸਮਥਿੰਗ ਇਜ਼ ਕੰਸੀਡਿੰਗ ਦ ਅਦਰ ਥਿੰਗ, ਵੀ ਜਿਵੇਂ ਹੋ ਗਿਆ ਇਨ ਸਪਾਈਟ ਆਫ, ਵੀ ਭਾਵੇਂ ਇਹ ਹੋਇਆ ਪਰ ਇਹ ਚੀਜ਼ ਵੀ ਹੋਈ, ਰਾਈਟ, ਤਾਂ ਉੱਥੇ ਆਪਾਂ ਲਿੰਕਿੰਗ ਵਰਡਸ ਵੀ ਯੂਜ਼ ਕਰ ਸਕਦੇ ਹਾਂ। ਤਾਂ ਦੇयर ਯੂ ਗੋ, these are the 7 types of linking words ਜਿਹੜੇ ਤੁਸੀਂ ਯੂਜ਼ ਕਰ ਸਕਦੇ ਹੋ ਆਪਣੇ ਟਾਸਕ 1 ਵਿੱਚ। ਤੇ ਐਂਡ ਇਫ ਯੂ ਵੰਡਰਿੰਗ ਜਿਹੜੇ ਲਿੰਕਿੰਗ ਵਰਡਸ ਹੈਗੇ ਮੈਨੂੰ ਡਿਸਕ੍ਰਿਪਸ਼ਨ ਵਿੱਚ ਵੀ ਪਾਇਆ ਤੇ ਮੈਂ ਆਪਣੀ ਵੈਬਸਾਈਟ ਦੇ ਇੱਕ ਲਿੰਕ ਵੀ ਦਿੱਤਾ ਜਿਹਦੇ ਵਿੱਚ ਤੁਸੀਂ ਸਾਰੇ ਲਿੰਕਿੰਗ ਵਰਡਸ ਕਾਪੀ ਕਰ ਸਕਦੇ ਹੋ just so that you have the resource। ਠੀਕ ਹੈ, ਤੇ now let's talk about how we can use them in IELTS। ਆਪਣਾ ਜਿਹੜਾ ਟਾਸਕ 1 ਹੈਗਾ, ਟਾਸਕ 1 ਵਿੱਚ ਆਪਾਂ ਕਰਨਾ ਕੀ ਹੈ, ਆਪਾਂ ਨੂੰ ਇੱਕ ਫੋਟੋ ਦਿੱਤੀ ਹੋਊਗੀ, ਕੋਈ ਲਾਈਕ ਇਲਸਟ੍ਰੇਸ਼ਨ ਹੁੰਦੀ ਹੈ, ਤੇ ਆਪਾਂ ਉਹ ਡੇਟਾ ਨੂੰ ਵਰਡਸ ਵਿੱਚ ਟ੍ਰਾਂਸਫਰ ਕਰਨਾ, ਰਾਈਟ। ਤਾਂ ਜਿਹੜਾ ਉਹ ਟ੍ਰਾਂਸਫਰ ਹੋਣਾ ਚਾਹੀਦਾ ਇਟ ਨੀਡਸ ਟੂ ਬੀ ਕੋਹੈਸਿਵ, ਕਿ ਤੁਹਾਨੂੰ ਲਾਈਕ ਜਿਹੜਾ ਪੜ੍ਹਨ ਵਾਲਾ ਨੂੰ ਸਮਝ ਆਵੇ ਚੰਗੀ ਤਰ੍ਹਾਂ ਡੇਟਾ, ਵੀ ਫੋਟੋ ਦੇਖੇ ਬਿਨਾਂ ਉਹਨੂੰ ਪਤਾ ਲੱਗ ਜਾਏ ਕਿ ਹੋ ਕੀ ਰਿਹਾ, ਤੁਸੀਂ ਉਹ ਸਾਰੀ ਕਹਾਣੀ ਦੱਸਣੀ ਹੈ ਵਰਡਸ ਵਿੱਚ, ਰਾਈਟ। ਸੋ ਯੂ ਆਰ ਫੈਮਿਲੀਅਰ ਵਿਦ ਦੈਟ। ਤਾਂ ਦਿਸ ਇਜ਼ ਹਾਊ ਯੂ ਕੈਨ ਐਕਚੁਅਲੀ ਯੂਜ਼ ਲਿੰਕਿੰਗ ਵਰਡਸ। ਆਹ ਸਟਰਕਚਰ ਫੋਲੋ ਕਰੋ। ਸਭ ਤੋਂ ਪਹਿਲਾਂ ਇੱਕ ਜਨਰਲ ਸਟੇਟਮੈਂਟ ਦੇਤੀ ਆਪਾਂ, ਠੀਕ ਆ, ਜਿਹੜਾ ਓਵਰਆਲ ਕਨਸੈਪਟ ਹੈ ਨਾ ਉਹਨੂੰ ਇੱਕ ਸਮਰਾਈਜ਼ ਕਰ ਦਿਓ, ਠੀਕ ਹੈ, ਉਹਨੂੰ ਦੱਸ ਦਿਓ ਕਿ ਲਾਈਕ ਆਪਾਂ ਗੱਲ ਕਿਹਦੀ ਕਰ ਰਹੇ ਹਾਂ, ਟੌਪਿਕ ਥੀਮ ਕੀ ਹੈ। ਉਸ ਤੋਂ ਬਾਅਦ ਤੁਸੀਂ ਐਕਸਪਲੇਨ ਕਰੋ ਵਟ ਯੂ ਮੀਨ। ਤੁਸੀਂ ਸਟੇਟਮੈਂਟ ਦੇਤੀ, ਹੁਣ ਤੁਸੀਂ ਦੱਸੋ ਡਿਟੇਲ ਵਿੱਚ ਕਿ ਇਹ ਗੱਲ ਕੀ ਹੋ ਰਹੀ ਹੈ ਇੱਥੇ। ਉਸ ਤੋਂ ਬਾਅਦ ਨੈਕਸਟ ਸਟੈਪ ਤੁਸੀਂ ਇੱਥੇ ਦੱਸਣਾ ਕਿ ਲਾਈਕ ਪ੍ਰੂਫ ਦਿਓ। ਫੋਰ ਐਗਜ਼ਾਮਪਲ ਤੁਸੀਂ ਦੂਜੀ ਸਟੇਟਮੈਂਟ ਵਿੱਚ ਕਿਹਾ ਕਿ ਇਨਫਲੇਸ਼ਨ ਵੱਧ ਗਈ, ਤੀਜੀ ਸਟੇਟਮੈਂਟ ਵਿੱਚ ਤੁਸੀਂ ਕਹਿ ਸਕਦੇ ਹੋ ਇਨਫਲੇਸ਼ਨ ਵਧੀ ਲਾਈਕ 10%, 12% ਜਾਂ ਲਾਈਕ 4%, ਲਾਈਕ ਵਟ ਐਵਰ ਦ ਇਨਫੋਰਮੇਸ਼ਨ ਦੈਟ ਯੂ ਗੈਟਿੰਗ। ਤਾਂ ਉਹ ਇਨਫੋਰਮੇਸ਼ਨ ਉੱਥੇ ਰੈਲੀ ਕਰ ਦਿਓ। ਤਾਂ ਹੁਣ ਤੁਹਾਡੇ 3 ਪੁਆਇੰਟਸ ਹੋ ਗਏ, ਰਾਈਟ। ਜਨਰਲ ਸਟੇਟਮੈਂਟ ਹੋ ਗਈ, ਉਸ ਤੋਂ ਬਾਅਦ ਤੁਹਾਡਾ ਲਾਈਕ ਐਕਸਪਲੇਨ ਵਟ ਯੂ ਮੀਨ, ਤੇ ਉਸ ਤੋਂ ਬਾਅਦ ਤੁਹਾਡਾ ਹੋ ਗਿਆ ਗਿਵ ਸਮ ਪ੍ਰੂਫ। ਸੋ ਦੇयर ਯੂ ਗੋ, ਦਿਸ ਇਜ਼ ਹਾਊ ਯੂ ਸ਼ੁਡ ਯੂਜ਼ ਲਿੰਕਿੰਗ ਵਰਡਸ। ਕਿਉਂਕਿ ਜੇ ਤੁਸੀਂ ਇੱਦਾਂ ਹੀ ਲਿੰਕਿੰਗ ਵਰਡਸ ਲਾਉਣ ਲੱਗ ਗਏ ਨਾ ਇੱਧਰ ਉੱਧਰ, that really wouldn't make sense, and honestly like that will not get you more marks, actually that might get your marks deducted। ਤਾਂ ਜਿੱਦਾਂ ਤੁਸੀਂ ਲਿੰਕਿੰਗ ਵਰਡਸ ਨੇ ਯੂਜ਼ ਕਰਨਾ ਇਟ ਇਜ਼ ਵੈਰੀ ਇੰਪੋਰਟੈਂਟ ਕਿ ਸਟ੍ਰੈਟੇਜਿਕਲੀ ਯੂਜ਼ ਕਰੋ। ਆਈ ਨਹੀਂ ਵੀ ਜਿੱਥੇ ਮਰਜ਼ੀ ਸਿੱਟਦਾ ਲਿੰਕਿੰਗ ਵਰਡ ਇੱਕ ਲਾਈਕ ਕਿ ਹਾਂ ਮੇਰੇ ਪੁਆਇੰਟਸ ਵੱਧ ਜਾਣਗੇ, ਨੋ, ਡਜ਼ਨਟ ਵਰਕ ਲਾਈਕ ਦੈਟ। ਜੇ ਤੁਸੀਂ ਇੱਕ ਕੋਹੈਸਿਵ ਅ ਵੈਰੀ ਈਜ਼ੀ ਟੂ ਅੰਡਰਸਟੈਂਡ ਰਿਪੋਰਟ ਲਿਖਣੀ ਹੈ, ਇਟ ਹੈਜ਼ ਟੂ ਬੀ ਸਟ੍ਰੈਟੇਜਿਕ, ਡੇਟਾ ਫਲੋ ਹੋਣੀ ਚਾਹੀਦੀ ਹੈ, ਠੀਕ ਹੈ, ਇੱਕ ਕਹਾਣੀ ਹੋਣੀ ਚਾਹੀਦੀ ਹੈ ਡੇਟਾ ਦੀ, ਲਾਈਕ ਆ ਹੋਇਆ ਫਿਰ point 2 ਹੋਇਆ ਫਿਰ point 3 ਹੋਇਆ, ਤੇ ਦੇ ਆਰ ਆਲ ਇੰਟਰਲਿੰਕਡ ਟੂਗੇਦਰ, ਫਿਰ ਇੱਕ ਤੁਸੀਂ ਓਵਰਆਲ ਸਮਰੀ ਦੇਤੀ ਉਹ ਚੀਜ਼ ਦੀ, ਰਾਈਟ। ਸੋ ਦੇयर ਯੂ ਗੋ, ਦੈਟਸ ਹਾਊ ਯੂ ਯੂਜ਼ ਲਿੰਕਿੰਗ ਵਰਡਸ। ਠੀਕ ਹੈ, ਹੁਣ ਚੈੱਕ ਆਊਟ ਦਿਸ ਲਾਈਕ ਕੁਇਕ ਡਾਇਗ੍ਰਾਮ। ਆਪਾਂ ਡਿਫਰੈਂਟ ਟਾਈਪਸ ਆਫ ਲਿੰਕਿੰਗ ਵਰਡਸ ਨੂੰ ਡਿਫਰੈਂਟ ਟਾਈਪ ਆਫ ਸਟੇਜਸ ਵਿੱਚ ਯੂਜ਼ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਜਦੋਂ ਤੁਸੀਂ ਜਨਰਲ ਸਟੇਟਮੈਂਟ ਦੇਣੀ ਹੈ ਉੱਥੇ ਤੁਸੀਂ ਯੂਜ਼ ਕਰ ਸਕਦੇ ਹੋ ਸਮਰਾਈਜ਼ਿੰਗ ਲਿੰਕਿੰਗ ਵਰਡਸ ਤੇ ਕੰਪੇਅਰਿੰਗ ਥਿੰਗਸ, ਰਾਈਟ। ਤੁਸੀਂ ਜਨਰਲ ਸਟੇਟਮੈਂਟ ਵਿੱਚ ਉਹੀ ਦੱਸੋਗੇ ਕਿ ਲਾਈਕ ਇੱਕ ਓਵਰਆਲ ਸਮਰੀ ਹੋਗੀ ਜਾਂ ਤੁਸੀਂ ਦੋ ਚੀਜ਼ਾਂ ਨੂੰ ਕੰਪੇਅਰ ਕਰ ਰਹੇ ਹੋ, ਠੀਕ ਹੈ। ਉਸ ਤੋਂ ਬਾਅਦ ਅਗਲਾ ਸਟੈਪ ਆ ਜਾਓ, ਐਕਸਪਲੇਨ ਵਟ ਯੂ ਮੀਨ। ਇੱਥੇ ਤੁਸੀਂ ਕਾਜ਼ ਐਂਡ ਇਫੈਕਟ ਵਾਲੇ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ, ਕੰਪੇਅਰਿੰਗ ਥਿੰਗਸ ਵਾਲੇ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ, ਕੰਪੇਅਰਿੰਗ ਟਾਈਮ ਵਾਲੇ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ, ਤੇ ਕੰਸੀਡਿੰਗ ਸਮਥਿੰਗ ਵਾਲੇ ਲਿੰਕਿੰਗ ਵਰਡਸ ਯੂਜ਼ ਕਰ ਸਕਦੇ ਹੋ। ਤਾਂ ਯੂਜ਼ ਥੀਸ ਇੱਥੇ, ਠੀਕ ਹੈ, ਦੂਜੀ ਸਟੇਜ ਹੋ ਗਈ। ਤੇ ਹੁਣ ਫਾਈਨਲ ਸਟੇਜ
when you're giving proof ਤਾਂ ਇੱਥੇ ਤੁਸੀਂ ਆਹ ਵਾਲੇ ਲਿੰਕਿੰਗ ਵਰਡਸ ਯੂਜ਼ ਕਰੋ। ਸਭ ਤੋਂ ਪਹਿਲਾਂ illustrating a point, ਫਿਰ adding information ਵਾਲੇ ਲਿੰਕਿੰਗ ਪੁਆਇੰਟਸ ਹੋ ਗਏ, ਫਿਰ cause and effect ਵਾਲੇ ਹੋ ਗਏ, ਫਿਰ ਉਸ ਤੋਂ ਬਾਅਦ ਜਿਹੜੇ ਤੁਸੀਂ ਚੀਜ਼ਾਂ ਕੰਪੇਅਰ ਕਰ ਰਹੇ ਹੋ, comparing things and comparing time। ਤਾਂ this is at which stage ਤੁਸੀਂ ਲਿੰਕਿੰਗ ਵਰਡਸ ਨੇ ਯੂਜ਼ ਕਰਨਾ, ਠੀਕ ਆ। ਤੇ keep that in mind। ਇੱਦਾਂ ਨਹੀਂ ਕਿ ਲਾਈਕ ਜਿਹੜੀ ਚੀਜ਼ ਆਖਰੀ ਸਟੇਜ ਆਉਣੀ ਚਾਹੀਦੀ ਹੈ ਉਹ ਤੁਸੀਂ ਪਹਿਲੀ ਸਟੇਜ 'ਤੇ ਪਾਤੀ to summarize that would just make the whole thing a disaster। do not do that, ਠੀਕ ਹੈ। ਇਸ ਸਟਰਕਚਰ ਨੂੰ ਫੋਲੋ ਕਰੋ because that's actually how you write, ਠੀਕ ਹੈ। ਤੁਹਾਡੀ ਇਨਫੋਰਮੇਸ਼ਨ ਫਲੋ ਹੋਣ ਲਈ ਇੱਕ ਸਟਰਕਚਰ ਹੋਣਾ ਚਾਹੀਦਾ ਹੈ। ਡੇਟਾ ਪੁਆਇੰਟ A ਤੋਂ ਪੁਆਇੰਟ C ਤੱਕ ਜਾਣੀ ਚਾਹੀਦੀ ਹੈ ਤੇ ਉਹ ਇੱਕ ਲਿੰਕ ਨਾਲ ਫੋਲੋ ਹੋਣੀ ਚਾਹੀਦੀ ਹੈ। ਸੋ ਮੇਕ ਸ਼ੋਰ ਯੂ ਫੋਲੋ ਦ ਸਟਰਕਚਰ, ਰਾਈਟ। ਤਾਂ now let's look have a quick example। 20% of younger students were quite satisfied with their course, and 25% were satisfied with their course, and 40% were satisfied with their course. Older students were quite unsatisfied, satisfied, or very satisfied, 20%, 30%, and 15% respectively. Okay, ਹੁਣ ਤੁਸੀਂ ਇਹ ਲਾਈਨਾਂ ਵੇਖੀਆਂ, ਡੇਟਾ ਹੈਗੀ ਹੈ, ਰਾਈਟ। ਤੇ ਇਟਸ ਅ ਲਿਟਲ ਡਿਫਿਕਲਟ ਟੂ ਅੰਡਰਸਟੈਂਡ ਕਿਉਂਕਿ ਜਿੱਦਾਂ ਉਹ ਲਿਖੀ ਗਈ ਹੈ ਉਹ ਸਮਝਣ ਥੋੜ੍ਹੀ ਦਿੱਕਤ ਆ ਰਹੀ ਹੈ। ਤਾਂ ਹੁਣ ਇਹਨੂੰ ਆਪਾਂ ਸਿੰਪਲੀਫਾਈ ਕਰਨ ਲਈ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤੁਸੀਂ ਕਹਾਣੀ ਵੇਖੋ ਓਵਰਆਲ ਹੈ ਕੀ। ਇਹਦੇ ਵਿੱਚ ਬੇਸਿਕਲੀ ਦੋ ਗਰੁੱਪਸ ਹੈਗੇ ਆ, ਰਾਈਟ, ਯੰਗਰ ਸਟੂਡੈਂਟਸ ਤੇ ਓਲਡਰ ਸਟੂਡੈਂਟਸ। ਹੁਣ ਯੰਗਰ ਸਟੂਡੈਂਟਸ ਵਿੱਚ ਕੀ ਹੋ ਰਿਹਾ ਇੱਥੇ? 20% ਜਿਹੜੇ ਹੈਗੇ ਆ ਦੇ ਆਰ ਕੁਆਇਟ ਸੈਟਿਸਫਾਈਡ, ਠੀਕ ਆ। ਜਿਹੜੇ 25% ਆ ਦੇ ਆਰ ਲਾਈਕ ਸੈਟਿਸਫਾਈਡ ਕਿ ਹਾਂ ਸੈਟਿਸਫੈਕਸ਼ਨ ਲੈਵਲ ਹੈਗੀ ਆ। ਤੇ ਉਸ ਤੋਂ ਬਾਅਦ ਜਿਹੜਾ 40% ਆ ਦੇ ਆਰ ਲਾਈਕ ਵੈਰੀ ਸੈਟਿਸਫਾਈਡ ਕਿ ਉਹ ਆਪਣੇ ਕੋਰਸ ਨਾਲ ਕਾਫੀ ਖੁਸ਼ ਹੈਗੇ, ਠੀਕ ਹੈ। ਤਾਂ ਯੰਗਰ ਸਟੂਡੈਂਟਸ ਮੋਸਟਲੀ ਸਾਰੇ ਸੈਟਿਸਫਾਈਡ ਆ, ਠੀਕ ਹੈ। ਓਵਰਆਲ ਮੂਡ ਆਪਣਾ ਹੀ ਕਹਿ ਰਿਹਾ, ਰਾਈਟ, ਕਿ ਸਾਰੇ ਸੈਟਿਸਫਾਈਡ ਆ। ਓਕੇ, ਹੁਣ ਓਲਡ ਸਟੂਡੈਂਟਸ ਵਿੱਚ ਇੱਥੇ ਕੀ ਹੋ ਰਿਹਾ? 20% ਇਹੋ ਜਿਹੇ ਸਟੂਡੈਂਟਸ ਆ ਜਿਹੜੇ ਲਾਈਕ ਸੈਟਿਸਫਾਈਡ ਨਹੀਂ ਹੈਗੇ ਕਿਸੇ ਹੱਦ ਤੱਕ, ਵੀ ਲਾਈਕ ਦੇ ਆਰ ਨਾਟ ਐਜ਼ ਸੈਟਿਸਫਾਈਡ। 30% ਸਟੂਡੈਂਟਸ ਹੈਗੇ ਆ ਜਿਹੜੇ ਲਾਈਕ ਦੇ ਲਾਈਕ ਰਿਲੇਟਿਵਲੀ ਨਾਟ ਸੈਟਿਸਫਾਈਡ, ਕਿ ਜਿਹੜਾ ਆ 20% ਆ ਉਹਦੇ 'ਚ ਇੰਨੀ ਨਾਨ ਸੈਟਿਸਫੈਕਸ਼ਨ ਨਹੀਂ ਹੈਗੀ ਜਿੰਨੇ ਆ 30% ਵਿੱਚ ਨਾਨ ਸੈਟਿਸਫੈਕਸ਼ਨ ਹੈਗੀ ਹੈ, ਠੀਕ ਹੈ। ਇਹ ਮਿਡਲ 'ਚ ਆ ਗਏ। ਅਤੇ ਇਹ ਤੋਂ ਜਿਹੜੇ 15% ਆ ਉਹ ਬਿਲਕੁਲ ਖੁਸ਼ ਨਹੀਂ ਹੈਗੇ। ਤਾਂ ਓਵਰਆਲ ਸਟ੍ਰੈਚ ਕੀ ਕਰ ਰਿਹਾ? ਇਹਨਾਂ 'ਚ ਕੋਈ ਖੁਸ਼ੀ ਨਹੀਂ ਹੈਗੀ, ਰਾਈਟ। ਦੇ ਆਰ ਨਾਟ ਹੈਪੀ ਵਿਦ ਦ ਕੋਰਸ। ਤਾਂ ਡੇਟਾ ਇਹ ਕਹਿ ਰਹੀ ਆਪਾਂ ਨੂੰ, ਰਾਈਟ। ਤਾਂ ਜਿਹੜੇ ਓਲਡ ਸਟੂਡੈਂਟਸ ਆ ਦੇ ਆਰ ਨਾਟ ਐਜ਼ ਹੈਪੀ, ਰਾਈਟ। ਦੇਅਰ ਵੀ ਗੋ। ਤਾਂ ਹੁਣ ਆਪਣਾ ਓਵਰਆਲ ਮੂਡ ਕੀ ਹੋ ਗਿਆ? ਯੰਗਰ ਸਟੂਡੈਂਟਸ ਸੈਟਿਸਫਾਈਡ, older students not so satisfied। ਹੁਣ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀਗੀ, how do we simplify this? ਸਭ ਤੋਂ ਪਹਿਲਾਂ ਆਪਾਂ ਇੱਕ ਜਨਰਲ ਸਟੇਟਮੈਂਟ ਦੱਸਣੀ ਹੈ, ਫਿਰ ਉਸ ਤੋਂ ਬਾਅਦ ਆਪਾਂ ਲਿੰਕਿੰਗ ਵਰਡ ਲਾਉਣਾ। ਹੁਣ ਲਿੰਕਿੰਗ ਵਰਡ ਪਿਕ ਕਰਨ ਲਈ ਇੱਥੇ ਹੋ ਕੀ ਰਿਹਾ ਡੇਟਾ ਵਿੱਚ? ਆਪਾਂ ਡੇਟਾ ਵਿੱਚ ਦੋ ਚੀਜ਼ਾਂ ਕੰਪੇਅਰ ਕਰ ਰਹੇ ਹਾਂ, ਰਾਈਟ। ਵੀ ਆਰ ਕੰਪੇਅਰਿੰਗ ਥਿੰਗਸ, ਰਾਈਟ। ਤਾਂ ਨਾਓ ਚੈੱਕ ਦਿਸ ਸੈਂਟੈਂਸ ਆਊਟ। ਲਿੰਕਿੰਗ ਵਰਡਸ ਆਪਾਂ ਇੱਦਾਂ ਯੂਜ਼ ਕਰ ਸਕਦੇ ਹਾਂ। ਓਵਰਆਲ younger students were satisfied with their course, whereas most older students were unsatisfied with their course। ਤਾਂ ਦੇਖਿਆ ਇਹ ਸੈਂਟੈਂਸ ਕਿੰਨਾ ਈਜ਼ੀ ਅੰਡਰਸਟੈਂਡ ਕਰਨ ਲਈ, ਠੀਕ ਹੈ। ਆਪਾਂ ਇੱਥੇ ਕੀ ਕੀਤਾ? ਪਹਿਲਾਂ ਜਨਰਲਾਈਜ਼ ਓਵਰਆਲ ਇੱਕ ਵਿਊ ਦੇਣ ਲਈ ਆਪਾਂ ਪਹਿਲਾਂ ਸਮਰਾਈਜ਼ ਕਰਤਾ ਓਵਰਆਲ ਕਰਕੇ, ਠੀਕ ਹੈ। ਆਪਾਂ ਓਵਰਆਲ ਲਾਇਆ, ਉਸ ਤੋਂ ਬਾਅਦ ਆਪਾਂ ਦੱਸਿਆ ਯੰਗਰ ਸਟੂਡੈਂਟਸ ਸੈਟਿਸਫਾਈਡ ਆ, ਫਿਰ ਆਪਾਂ ਇੱਕ ਲਿੰਕਿੰਗ ਵਰਡ ਲਾਤਾ ਕਿਉਂਕਿ ਆਪਾਂ ਦੋ ਚੀਜ਼ਾਂ ਨੂੰ ਕੰਪੇਅਰ ਕਰ ਰਹੇ ਹਾਂ। ਇੱਥੇ ਆਪਾਂ ਲਿੰਕਿੰਗ ਵਰਡ ਲਾਤਾ whereas, ਵੀ ਯੰਗਰ ਸਟੂਡੈਂਟਸ ਨੂੰ ਕੰਪੇਅਰ ਕਰੀਏ ਜੇ ਓਲਡਰ ਸਟੂਡੈਂਟਸ ਨਾਲ। ਜਿਹੜੇ ਓਲਡਰ ਸਟੂਡੈਂਟਸ ਆ ਦੇ ਆਰ ਨਾਟ ਐਜ਼ ਹੈਪੀ, ਤਾਂ ਓਵਰਆਲ ਮੂਡ ਇੱਥੇ ਅਨਹੈਪੀ ਦਾ, ਅਨਸੈਟਿਸਫਾਈਡ ਦਾ, ਰਾਈਟ। ਤਾਂ ਦੇਅਰ ਵੀ ਗੋ, ਦਿਸ ਇਜ਼ ਹਾਊ ਵੀ ਯੂਜ਼ ਲਿੰਕਿੰਗ ਵਰਡਸ। ਜਨਰਲਾਈਜ਼ ਸਟੇਟਮੈਂਟ, ਡੇਟਾ ਦਿੱਤੀ, ਫਿਰ ਇੱਕ ਲਿੰਕਿੰਗ ਲਾਇਆ ਵਿੱਚ ਵਰਡ, ਉਸ ਤੋਂ ਬਾਅਦ ਦੂਜੀ ਡੇਟਾ ਦਿੱਤੀ, ਤਾਂ ਯੂ ਕੰਪੇਅਰ ਇਟ, ਠੀਕ ਹੈ। ਤਾਂ ਇੱਦਾਂ ਆਪਾਂ ਇੱਕ ਕਹਾਣੀ ਬਣਾਤੀ ਜਿਹੜੀ ਲਾਈਕ ਪਹਿਲਾਂ ਡੇਟਾ ਜਿਹੜੀ ਸਮਝ ਨਹੀਂ ਆ ਰਹੀ ਸੀ ਇੰਨੀ ਈਜ਼ੀਲੀ, ਠੀਕ ਹੈ। ਹੁਣ ਇਹਨੂੰ ਸਮਝਣਾ ਈਜ਼ੀ ਹੋ ਗਿਆ, ਇਹਨੂੰ ਪ੍ਰੈਜ਼ੈਂਟ ਕਰਨਾ ਈਜ਼ੀ ਹੋ ਗਿਆ, ਅਤੇ ਜਿਹੜਾ ਇਹਨੂੰ ਪੜ੍ਹ ਰਿਹਾ ਉਹ ਬੜੀ ਛੇਤੀ ਲਾਈਕ ਬੜੀ ਈਜ਼ੀਲੀ ਅੰਡਰਸਟੈਂਡ ਕਰੂਗਾ ਕਿ ਲਾਈਕ ਆਪਾਂ ਕੀ ਕਹਿਣਾ ਚਾਹ ਰਹੇ ਹਾਂ। But there you go, ਠੀਕ ਹੈ। That's one example. Now let's move on to the next one. 40% of waste is recycled, 70% of glass is recycled, 25% of plastic is recycled, 10% of e-waste is recycled, 80% of people in inner suburbs recycle, and 50% of people in the outer suburbs recycle, and 50% of people in country areas recycle। Okay, ਆਪਾਂ ਨੂੰ ਡੇਟਾ ਮਿਲ ਗਈ ਇੱਥੇ, ਰਾਈਟ। ਕਾਫੀ ਇਨਫੋਰਮੇਸ਼ਨ ਹੀ ਮਿਲੀ ਹੈ। ਤਾਂ ਜਿੱਦਾਂ ਇਹ ਲੇਆਊਟ ਹੈਗਾ, ਜਿੱਦਾਂ ਸੈਂਟੈਂਸ ਲਿਖੇ ਗਏ ਆ, ਇਟਸ ਡਿਫਿਕਲਟ ਟੂ ਅੰਡਰਸਟੈਂਡ, ਲਾਈਕ ਕਾਫੀ ਕੁਛ ਹੋ ਰਿਹਾ ਉਹਦੇ ਵਿੱਚ, ਕਾਫੀ ਡੇਟਾ ਹੈਗੀ ਹੈ। ਤਾਂ ਹਾਊ ਡੂ ਵੀ ਮੇਕ ਦਿਸ ਸਿੰਪਲ, ਹਾਊ ਡੂ ਵੀ ਮੇਕ ਇਟ ਈਜ਼ੀ ਟੂ ਅੰਡਰਸਟੈਂਡ, ਠੀਕ ਹੈ। ਕਿਉਂਕਿ ਹੁਣ ਜਿੱਦਾਂ ਮੈਂ ਜਿੰਨਾ ਬੋਲਿਆ ਉਹਨੂੰ ਸਮਝਣ ਨੂੰ ਥੋੜ੍ਹੀ ਡਿਫਿਕਲਟੀ ਆਊਗੀ। ਤਾਂ ਹੁਣ ਇਹਨੂੰ ਆਪਾਂ ਸਿੰਪਲੀਫਾਈ ਕਿਵੇਂ ਕਰ ਸਕਦੇ ਹਾਂ, ਠੀਕ ਹੈ। ਇਹਦੇ 'ਚ ਹੋ ਕੀ ਰਿਹਾ? ਸਭ ਤੋਂ ਪਹਿਲਾਂ ਡੇਟਾ ਦੀ ਕਹਾਣੀ ਕੀ ਦੱਸ ਰਹੇ ਆਪਾਂ? ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਕਿ ਵੇਸਟ ਹੈਗਾ ਜਿਹੜਾ ਰਿਸਾਈਕਲ ਹੁੰਦਾ 40%। ਫਿਰ ਉਹਦੇ ਅੰਦਰ ਕੈਟੇਗਰੀਜ਼ ਆ ਗਈਆਂ, ਠੀਕ ਹੈ। ਸਭ ਤੋਂ ਉੱਤੇ ਆ ਗਿਆ ਗਲਾਸ, 70% ਰਿਸਾਈਕਲ ਹੋ ਰਿਹਾ। ਉਸ ਤੋਂ ਬਾਅਦ ਆ ਗਿਆ ਪਲਾਸਟਿਕ, ਠੀਕ ਹੈ, ਉਹ ਰਿਸਾਈਕਲ ਹੋ ਰਿਹਾ। ਅਤੇ ਉਸ ਤੋਂ ਥੱਲੇ ਆ ਗਿਆ ਫਿਰ ਈ ਵੇਸਟ ਜਿਹੜਾ ਸਭ ਤੋਂ ਘੱਟ ਰਿਸਾਈਕਲ ਹੋ ਰਿਹਾ, ਠੀਕ ਹੈ। ਵੇਸਟ ਦੀਆਂ ਆਪਣੇ ਕੋਲ ਕੈਟੇਗਰੀਜ਼ ਆ ਗਈਆਂ। ਹੁਣ ਦੂਜੇ ਪਾਸੇ ਆਪਾਂ ਗੱਲ ਕਰ ਰਹੇ ਹਾਂ ਲੋਕੀ ਅਤੇ ਕਿਹੜੀ ਜਗ੍ਹਾ ਵਿੱਚ ਰਹਿ ਕੇ ਉਹ ਰਿਸਾਈਕਲਿੰਗ ਜ਼ਿਆਦਾ ਕਰਦੇ ਹਾਂ, ਠੀਕ ਹੈ। ਇੱਥੇ ਕੈਟੇਗਰੀਜ਼ ਵਿੱਚ ਕੀ ਮਿਲਿਆ ਆਪਾਂ ਨੂੰ? ਸਭ ਤੋਂ ਪਹਿਲਾਂ ਆਪਣੇ ਕੋਲ ਆ ਗਏ
ਜਿਹੜੇ ਲੋਕੀ ਸ਼ਹਿਰਾਂ ਦੇ ਅੰਦਰ ਰਹਿ ਰਹੇ ਇਨਰ ਸਬਰਬਸ ਵਿੱਚ ਰਾਈਟ, ਉਹ 80% ਰਿਸਾਈਕਲਿੰਗ ਕਰ ਰਹੇ ਆ। ਉਹਨਾਂ ਤੋਂ ਥੱਲੇ ਆ ਗਏ ਆਊਟਰ ਸਬਰਬਸ ਵਾਲੇ ਜਿਹੜੇ 50% ਕਰ ਰਹੇ ਆ, ਤੇ ਕੰਟਰੀ ਏਰੀਆਜ਼ ਵਾਲੇ ਜਿਹੜੇ 50% ਕਰ ਰਹੇ। ਕੰਟਰੀ ਏਰੀਆਜ਼ ਮਤਲਬ ਪਿੰਡਾਂ ਦੇ ਰਾਈਟ। ਤੁਹਾਨੂੰ ਆਪਣੇ ਕੋਲ 2 ਡੇਟਾ ਸੈੱਟ ਹੋ ਗਏ ਇੱਥੇ। ਕੰਪੈਰੀਜ਼ਨ ਕੀ ਹੋ ਰਿਹਾ, ਵੇਸਟ ਕਿਹੋ ਜਿਹਾ ਤੇ ਰਿਸਾਈਕਲਿੰਗ ਉਹਦੀ ਕਿੰਨੇ ਅਮਾਊਂਟ ਦੀ ਹੋ ਰਹੀ ਹੈ, ਤੇ ਲੋਕੀ ਕਿੱਥੇ ਰਹਿ ਰਹੇ ਆ ਤੇ ਉਹ ਕਿੰਨੀ ਰਿਸਾਈਕਲਿੰਗ ਕਰ ਰਹੇ ਆ ਰਾਈਟ। ਆਪਣੇ ਕੋਲ ਆ ਡੇਟਾ ਆ ਗਈ। ਤਾਂ ਹੁਣ ਤੁਸੀਂ ਇਹਨੂੰ ਸਿੰਪਲੀਫਾਈ ਕਿਵੇਂ ਕਰੋਗੇ? ਗੋ ਹੈਡ, ਗਿਵ ਇਟ ਅ ਸ਼ਾਟ। ਓਕੇ, ਤੁਸੀਂ ਆਨਸਰ ਬਣਾ ਲਿਆ। did you start with ਇੱਕ ਜਨਰਲਾਈਜ਼ ਸਟੇਟਮੈਂਟ ਤੋਂ ਬਾਅਦ ਤੁਸੀਂ ਕਹਾਣੀ ਦੱਸੀ, ਠੀਕ ਹੈ, ਉਹ ਤੋਂ ਕਹਾਣੀ ਤੋਂ ਬਾਅਦ ਤੁਸੀਂ ਲਿੰਕਿੰਗ ਵਰਡਸ ਯੂਜ਼ ਕਰਕੇ ਤੁਸੀਂ ਆਪਣੇ ਸਪੋਰਟਿੰਗ ਇਨਫੋਰਮੇਸ਼ਨ ਦਿੱਤੀ ਨਾਲ। Well, in case you're wondering and you haven't, here I'll show you how I will approach this answer. Check this out. Although 40% of waste is recycled, some materials, such as glass, are recycled more than others. Furthermore, some people recycle more than others. For instance, people in inner suburbs recycle more than people in other areas. Okay. ਹੁਣ ਤੁਸੀਂ ਮੇਰਾ ਆਨਸਰ ਵੇਖਿਆ? easy to understand. ਆਪਾਂ ਦੋਨੇ ਚੀਜ਼ਾਂ ਕੰਪੇਅਰ ਕਰਤੀਆਂ ਤੇ ਆਪਾਂ ਦੋਨਾਂ ਬਾਰੇ ਕਹਾਣੀ ਦੱਸਤੀ। ਕਹਾਣੀ ਹੈ ਕੀ ਇੱਥੇ? ਸਭ ਤੋਂ ਪਹਿਲਾਂ ਮੈਂ ਗੱਲ ਕੀਤੀ ਕਿ ਵੇਸਟ ਹੈ ਜਿਹੜਾ ਕਾਫੀ ਇਹਦੀ 40% ਰਿਸਾਈਕਲ ਹੋ ਰਿਹਾ, ਤੇ ਉਹਦੇ ਅੰਦਰ ਕੋਈ ਚੀਜ਼ਾਂ ਦੂਜੀ ਚੀਜ਼ ਨਾਲੋਂ ਵੱਧ ਰਿਸਾਈਕਲ ਹੋ ਰਹੀ ਹੈ। ਫੋਰ ਐਗਜ਼ਾਮਪਲ ਗਲਾਸ ਜਿਹਦੀ ਜ਼ਿਆਦਾ ਰਿਸਾਈਕਲਿੰਗ ਹੈਗੀ ਐਜ਼ ਕੰਪੇਅਰ ਟੂ ਪਲਾਸਟਿਕ ਜਾਂ ਫਿਰ ਈ ਵੇਸਟ ਨਾਲੋਂ। ਤਾਂ ਆਪਾਂ ਗਲਾਸ ਦੀ ਗੱਲ ਕਰਤੀ ਕਿ ਇਹ ਵੱਧ ਰਿਸਾਈਕਲ ਹੋ ਰਿਹਾ। ਉਸ ਤੋਂ ਬਾਅਦ ਮੈਂ ਕੀ ਕੀਤਾ, ਮੈਂ ਲੋਕਾਂ ਬਾਰੇ ਗੱਲ ਕੀਤੀ ਵੀ ਜੇ ਲੋਕ ਜਿਹੜੇ ਸ਼ਹਿਰਾਂ ਦੇ ਅੰਦਰ ਰਹਿ ਰਹੇ ਆ ਸਬਰਬਸ ਦੇ, ਉਹ ਜ਼ਿਆਦਾ ਰਿਸਾਈਕਲਿੰਗ ਕਰ ਰਹੇ ਆ ਐਜ਼ ਕੰਪੇਅਰ ਟੂ ਜਿਹੜੇ ਹੋਰ ਏਰੀਆਜ਼ ਵਿੱਚ ਰਹਿ ਰਹੇ ਆ। ਤਾਂ ਮੈਂ ਕਹਾਣੀ ਦੱਸਤੀ। ਮੈਂ ਇਹਦੇ ਵਿੱਚ 4 ਲਿੰਕਿੰਗ ਵਰਡਸ ਯੂਜ਼ ਕੀਤੇ। ਮੈਂ ਸਟਾਰਟ ਕੀਤਾ ਆਲਦੋ ਨਾਲੋਂ। ਸਿੰਪਲ ਜੀ ਗੱਲ ਹੈ ਰਾਈਟ। ਆਪਾਂ ਵੇਸਟ ਬਾਰੇ ਗੱਲ ਕੀਤੀ ਹੈ ਤੇ ਉਹਦੇ ਵਿੱਚ ਕੈਟਾਗਰੀਜ਼ ਆ ਗਈਆਂ। ਤਾਂ ਕਈ ਚੀਜ਼ਾਂ ਜਿਹੜੀਆਂ ਦੂਜੇ ਤੋਂ ਪਹਿਲਾਂ ਅੱਗੇ ਆ ਰਹੀਆਂ, ਤਾਂ ਉਹਦੀ ਗੱਲ ਕਰਨੀ ਸੀ। ਤਾਂ ਮੈਂ ਆਲਦੋ ਲਾ ਕੇ ਮੈਂ ਵੇਸਟ ਦੀ ਰਿਸਾਈਕਲਿੰਗ ਦੀ ਗੱਲ ਕੀਤੀ ਕਿ ਹਾਂ ਓਵਰਆਲ ਵੇਸਟ ਰਿਸਾਈਕਲਿੰਗ ਹੋ ਰਹੀ ਹੈ, ਪਰ ਗਲਾਸ ਹੈ ਜਿਹੜਾ ਉਹਦੀ ਰਿਸਾਈਕਲਿੰਗ ਹੋਰ ਨਾਲੋਂ ਜ਼ਿਆਦਾ ਹੋ ਰਹੀ ਹੈ। ਫਿਰ ਉਸ ਤੋਂ ਬਾਅਦ ਮੈਂ ਦੱਸਦਾ ਸੱਚ ਐਜ਼ ਗਲਾਸ, ਮੈਂ ਉੱਥੇ ਉਹ ਲਾਤਾ ਐਗਜ਼ਾਮਪਲ ਦਿੱਤਾ ਗਲਾਸ ਦਾ ਰਾਈਟ। ਹੁਣ ਉਸ ਤੋਂ ਬਾਅਦ ਫਰਦਰ ਮੋਰ ਲਾ ਕੇ ਮੈਂ ਹੋਰ ਇਨਫੋਰਮੇਸ਼ਨ ਐਡ ਕੀਤੀ ਕਿ ਜਿਹੜੇ ਲੋਕੀ ਆ ਜਿਹੜੇ ਅੱਡ ਅੱਡ ਏਰੀਆਜ਼ ਵਿੱਚ ਰਹਿ ਰਹੇ ਆ ਉਹਨਾਂ ਦੀ ਰਿਸਾਈਕਲਿੰਗ ਦੇ ਢੰਗ ਅੱਡ ਆ। ਫਿਰ ਉਸ ਤੋਂ ਮੈਂ ਕਿਹਾ ਫੋਰ ਇੰਸਟੈਂਸ ਜਿਹੜੇ ਲੋਕ ਸ਼ਹਿਰਾਂ ਦੇ ਅੰਦਰ ਰਹਿ ਰਹੇ ਆ ਉਹ ਜ਼ਿਆਦਾ ਰਿਸਾਈਕਲਿੰਗ ਕਰ ਰਹੇ ਆ ਐਜ਼ ਅਪੋਜ਼ ਟੂ ਜਿਹੜੇ ਹੋਰ ਏਰੀਆਜ਼ ਵਿੱਚ ਰਹਿ ਰਹੇ ਆ। ਤਾਂ ਯੂ ਸੀ ਹਾਊ ਆਈ ਅਪਰੋਚ ਦਿਸ ਆਨਸਰ। ਆਪਾਂ 2 ਡਿਫਰੈਂਟ ਟਾਈਪਸ ਦੇ ਇੱਥੇ ਲਿੰਕਿੰਗ ਵਰਡਸ ਲਾਤੇ। there you go, that's how you can approach using linking words. ਐਦਾਂ ਨਹੀਂ ਕਿ ਜਿੱਥੇ ਵੀ ਮਨ ਕੀਤਾ ਲਿੰਕਿੰਗ ਵਰਡ ਲਾਤਾ, ਨਹੀਂ, ਉਹਦੀ ਇੱਕ ਕਹਾਣੀ ਹੋਣੀ ਚਾਹੀਦੀ ਹੈ, ਇੱਕ ਉਹ ਪੂਰੀ ਵੇਵ ਬਣਨੀ ਚਾਹੀਦੀ ਹੈ ਪ੍ਰੋਪਰ ਕਿ ਹਾਂ ਇਹਦੇ ਵਿੱਚ ਇੱਕ ਹਰੇਕ ਚੀਜ਼ ਲਿੰਕ ਹੈਗੀ ਹੈ ਤੇ ਹਰੇਕ ਚੀਜ਼ ਫਲੋ ਹੋ ਰਹੀ ਹੈ। ਤਾਂ ਮੇਕ ਸ਼ੋਰ ਯੂ ਡੂ ਦੈਟ ਰਾਈਟ। ਤੇ ਲੈਟਸ ਮੂਵ ਔਨ ਟੂ ਸਮ ਅਦਰ ਐਗਜ਼ਾਮਪਲਸ ਤੇ ਵਿਲ ਡਿਸਕਸ ਸਮ ਮੋਰ ਟੈਕਨੀਕਸ ਹੀਅਰ। ਤੁਸੀਂ ਹੁਣ ਆਹ ਡੇਟਾ ਸੈੱਟ ਵੱਲ ਦੇਖੋ, ਆਪਾਂ ਨੂੰ ਇੱਥੇ ਕੀ ਮਿਲ ਰਿਹਾ। ਇਹ ਆਪਾਂ ਨੂੰ ਦੱਸ ਰਿਹਾ ਕਾਰ ਸੇਲਸ 2011 ਵਿੱਚ ਕੀ ਸੀਗੀਆਂ। ਸਭ ਤੋਂ ਵੱਧ ਕੀ ਵਿਕਿਆ? ਵਾਈਟ ਕਲਰ। ਉਸ ਤੋਂ ਬਾਅਦ ਵਿਕਿਆ ਸਿਲਵਰ ਕਲਰ, ਫਿਰ ਵਿਕਿਆ ਬ੍ਰਾਈਟ ਕਲਰਸ, ਤੇ ਫਿਰ ਵਿਕਿਆ ਬਲੈਕ ਕਲਰ। ਐਟ ਦ ਸੇਮ ਟਾਈਮ ਆਪਾਂ ਨੂੰ ਮਿਲਿਆ ਹੋਇਆ ਵੀ ਜਿਹੜੇ ਕਲਰਸ ਹੈਗੇ 4 ਕਲਰਸ ਬਲੈਕ, ਵਾਈਟ, ਸਿਲਵਰ ਤੇ ਬ੍ਰਾਈਟ ਕਲਰਸ, ਤੇ ਉਹਨਾਂ ਦੀ ਪ੍ਰੈਫਰੈਂਸ ਫॉर ਮੈਨ ਐਂਡ ਵੂਮਨ। ਤਾਂ ਆਪਾਂ ਨੂੰ ਆਹ 2 ਡੇਟਾ ਸੈੱਟ ਮਿਲ ਗਏ ਰਾਈਟ। ਤਾਂ ਹੁਣ ਤੁਸੀਂ ਇਹਦੇ ਵਿੱਚ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ, ਤੁਹਾਨੂੰ ਕੀ ਦਿਖ ਰਿਹਾ ਇੱਥੇ ਡੇਟਾ ਵਿੱਚ ਕੀ ਕਹਾਣੀ ਹੈਗੀ? ਡਿਡ ਯੂ ਫਾਈਂਡ ਅ ਪੈਟਰਨ? ਤੁਹਾਨੂੰ ਕੁਝ ਸਮਝ ਆਈ ਆਪਾਂ ਦੀ ਸਟੋਰੀ ਕਿਵੇਂ ਬਣਾ ਸਕਦੇ ਹਾਂ? ਹੈਵ ਅ ਲੁੱਕ ਐਟ ਇਟ ਅਗੇਨ। ਓਕੇ, ਡਿਡ ਯੂ ਫਾਈਂਡ ਸਮਥਿੰਗ? If not, that's okay. Here come, I'll show you something. ਤੁਸੀਂ ਹੁਣ ਇੱਕ ਚੀਜ਼ ਚੈੱਕ ਕਰੋ। ਬਲੈਕ ਕਲਰ ਵਿੱਚ ਮੈਨ ਕਹਿ ਰਹੇ 80% ਨੂੰ ਪਸੰਦ ਹੈ, ਤੇ ਵਿਮਨ ਵਿੱਚ ਕਹਿ ਰਹੇ ਸਿਰਫ 10% ਨੂੰ ਇਹ ਕਲਰ ਪਸੰਦ ਹੈਗਾ। ਉਸ ਤੋਂ ਬਾਅਦ ਤੁਸੀਂ ਵਾਈਟ ਕਲਰ 'ਤੇ ਆ ਜਾਓ। ਮੈਨ ਨੂੰ ਸਿਰਫ 5% ਜਿਹਨਾਂ ਨੂੰ ਕਲਰ ਪਸੰਦ ਹੈ, ਤੇ ਵਿਮਨ ਵਿੱਚ ਸਿਰਫ 10% ਜਿਹਨਾਂ ਨੂੰ ਕਲਰ ਪਸੰਦ ਹੈ ਰਾਈਟ। ਤੇ ਉਸ ਤੋਂ ਬਾਅਦ ਸਿਲਵਰ ਐਂਡ ਬ੍ਰਾਈਟ ਕਲਰ ਵਿੱਚ ਵੀ ਸੇਮ ਕੰਪੈਰੀਜ਼ਨ ਹੈਗਾ ਰਾਈਟ, ਕਿ ਵਿਮਨ ਨੂੰ ਕਿੰਨਾ ਪਸੰਦ ਹੈ ਤੇ ਮੈਨ ਨੂੰ ਕਿੰਨਾ ਪਸੰਦ ਹੈ, ਜਸਟ ਦੈਟ। ਤਾਂ ਹੁਣ ਤੁਸੀਂ ਇੱਥੇ ਕੀ ਸਟੇਟਮੈਂਟ ਬਣਾ ਸਕਦੇ ਹੋ? ਥਿੰਕ ਅਬਾਊਟ ਇਟ। ਤੁਸੀਂ ਬਲੈਕ ਕਲਰ ਦੇ ਰਿਗਾਰਡਿੰਗ ਕੀ ਸਟੇਟਮੈਂਟ ਬਣਾਓਗੇ? ਥਿੰਕ ਅਬਾਊਟ ਇਟ, ਮੇਕ ਅ ਸਟੇਟਮੈਂਟ। ਆਲ ਗਿਵ ਯੂ ਅ few seconds. Go ahead. Okay, ਤਾਂ were you able to follow the strategy ਜਿਹੜੀ ਆਪਾਂ ਹੁਣ ਤੱਕ ਫੋਲੋ ਕੀਤੀ ਹੈ? have a general statement, ਉਸ ਤੋਂ ਬਾਅਦ ਇੱਕ ਲਿੰਕਿੰਗ ਵਰਡ ਲਾ ਕੇ ਆਪਾਂ ਇਨਫੋਰਮੇਸ਼ਨ ਦਿੱਤੀ, ਫਿਰ ਉਹਨੂੰ ਪ੍ਰੂਫ ਦਿੱਤਾ। Did you follow that? Okay, here I'll show you another way of how to approach this answer, and this is something interesting and new. You can use this because not everyone does it. It's a really cool way. Check this answer out. The majority of men preferred black cars. Women, however, did not show this tendency. ਤੁਸੀਂ ਇੱਥੇ ਵੇਖਿਆ ਮੈਂ ਜਿਹੜਾ ਲਿੰਕਿੰਗ ਵਰਡ ਲਾਇਆ ਇਹਨੂੰ ਕਿੱਥੇ ਜਾ ਕੇ ਲਾਇਆ? ਇਹਨੂੰ ਆਪਾਂ ਇੱਕ ਸਬਜੈਕਟ ਤੋਂ ਬਾਅਦ ਲਾਤਾ। ਸਬਜੈਕਟ ਕੀ ਹੈ? women, right? women ਤੋਂ ਬਾਅਦ ਆਪਾਂ ਕੌਮਾ ਪਾਇਆ, ਫਿਰ ਉੱਥੇ ਪੇ ਲਿਖਤਾ however,
ਫਿਰ ਇੱਕ ਕੌਮਾ ਪਾ ਕੇ ਫਿਰ ਆਪਾਂ ਅੱਗੇ ਦੀ ਕਹਾਣੀ ਦੱਸਦੀ। ਸੀ ਦੈਟ ਇਟਸ ਅ ਸਕਿੱਲ ਇਨ ਇਟਸੈਲਫ। ਠੀਕ ਹੈ, ਤੁਸੀਂ ਲਿੰਕਿੰਗ ਵਰਡਸ ਨੂੰ ਇੱਦਾਂ ਵੀ ਯੂਜ਼ ਕਰ ਸਕਦੇ ਆ। ਲਾਈਕ ਹਮੇਸ਼ਾ ਇਹ ਜ਼ਰੂਰੀ ਨਹੀਂ ਹੈਗਾ ਕਿ ਲਿੰਕਿੰਗ ਵਰਡ ਪਹਿਲਾਂ ਆਊਗਾ ਫਿਰ ਉਸ ਤੋਂ ਬਾਅਦ ਸਾਰਾ ਸੈਂਟੈਂਸ ਆਊਗਾ। ਨਹੀਂ, ਤੁਸੀਂ ਪਹਿਲਾਂ ਸਬਜੈਕਟ ਲਾ ਸਕਦੇ ਹੋ, ਫਿਰ ਲਿੰਕਿੰਗ ਵਰਡ ਲਾਓ, ਫਿਰ ਉਸ ਤੋਂ ਬਾਅਦ ਤੁਸੀਂ ਆਪਣੀ ਕਹਾਣੀ ਦੱਸੋਗੇ, ਰਾਈਟ? ਸੋ ਦੇयर ਯੂ ਗੋ, ਦੈਟਸ ਲਾਈਕ ਅਨਦਰ ਵੇ ਆਫ ਡੂਇੰਗ ਥਿੰਗਸ। ਤੇ ਚੈੱਕ ਥੀਸ ਲਿੰਕਿੰਗ ਵਰਡਸ ਆਊਟ। ਤੁਸੀਂ ਇਹ ਲਿੰਕਿੰਗ ਵਰਡਸ ਨੂੰ ਨਾ ਸਬਜੈਕਟ ਤੋਂ ਬਾਅਦ ਲਾ ਸਕਦੇ ਹੋ। ਆਫ ਕੋਰਸ ਮੇਕ ਸ਼ੋਰ ਕਿ ਲਾਈਕ ਤੁਸੀਂ ਸਬਜੈਕਟ ਤੋਂ ਬਾਅਦ ਕੌਮਾ ਪਾਇਆ, ਲਿੰਕਿੰਗ ਵਰਡ ਪਾਤਾ, ਫਿਰ ਇੱਕ ਕੌਮਾ ਪਾਇਆ, ਫਿਰ ਇੱਕ ਸੈਂਟੈਂਸ ਲਿਖਿਆ। ਹੇਅਰ ਚੈੱਕ ਥੀਸ ਆਊਟ। ਓਕੇ, ਤੁਸੀਂ ਵੇਖ ਲਏ? ਆਲਰਾਈਟ, ਹੁਣ ਆਪਾਂ ਸੇਮ ਟੈਕਨੀਕ ਨਾਲ ਇੱਕ ਹੋਰ ਐਗਜ਼ਾਮਪਲ ਚੈੱਕ ਕਰਦੇ ਹਾਂ। ਠੀਕ ਹੈ, ਹੇਅਰ ਲੁੱਕ ਐਟ ਦਿਸ ਡੇਟਾ ਪੁਆਇੰਟ। ਠੀਕ ਹੈ, ਆ ਗ੍ਰਾਫ ਨੂੰ ਚੈੱਕ ਕਰੋ ਅਤੇ ਤੁਸੀਂ ਦੇਖੋ ਇਸ ਤੁਹਾਨੂੰ ਇਨਫੋਰਮੇਸ਼ਨ ਕੀ ਮਿਲ ਰਹੀ ਹੈ। ਅਤੇ ਆਪਾਂ ਸੇਮ ਟੈਕਨੀਕ ਯੂਜ਼ ਕਰਕੇ ਵੀ ਲਾਈਕ ਪਹਿਲਾਂ ਸਬਜੈਕਟ, ਫਿਰ ਕੌਮਾ, ਲਿੰਕਿੰਗ ਵਰਡ, ਫਿਰ ਕੌਮਾ, ਫਿਰ ਸੈਂਟੈਂਸ, ਉਹਦੇ ਹਿਸਾਬ ਨਾਲ ਫਿਰ ਆਪਾਂ ਇੱਕ ਆਨਸਰ ਬਣਾਉਣਾ। ਹੈਵ ਅ ਲੁੱਕ। ਠੀਕ ਹੈ, ਆਲ ਗਿਵ ਯੂ 15-20 ਸੈਕਿੰਡਸ। ਦੇਖ ਕੇ ਆਪਣਾ ਆਨਸਰ ਬਣਾ ਕੇ ਫਿਰ ਆਪਾਂ ਇਹਨੂੰ ਡਿਸਕਸ ਕਰਦੇ ਹਾਂ ਕਿ ਇਹਦਾ ਆਨਸਰ ਮੈਂ ਕੀ ਬਣਾਊਂਗਾ, ਤੁਹਾਡਾ ਆਨਸਰ, ਤੁਸੀਂ ਦੋਨਾਂ ਨੂੰ ਕੰਪੇਅਰ ਕਰਕੇ ਦੇਖੋ ਕਿੰਨਾ ਫਰਕ ਹੈਗਾ ਅਤੇ ਲਾਈਕ ਹਾਊ ਯੂ ਕੈਨ ਗੋ ਅਬਾਊਟ ਮੇਕਿੰਗ ਦਿਸ ਆਨਸਰ। ਓਕੇ, ਤਾਂ ਆਪਾਂ ਨੂੰ ਡੇਟਾ ਵਿੱਚ ਮਿਲਿਆ ਕੀ ਹੈਗਾ, ਉਹ ਬੇਸਿਕਲੀ ਕਵਰ ਕਰ ਰਿਹਾ ਮੈਨ ਐਂਡ ਵੂਮਨ, ਉਹਨਾਂ ਦਾ ਕੰਟੈਕਟ ਆਪਣੀ ਫੈਮਿਲੀ ਜਾਂ ਫਰੈਂਡਸ ਨਾਲ ਕਿੰਨਾ ਰਹਿੰਦਾ ਹੈ, ਲਾਈਕ ਬਾਈ ਏਜ, ਵੀ ਜਿਵੇਂ ਉਮਰ ਵਧੀ ਜਾਂਦੀ ਹੈ ਉਹਨਾਂ ਦਾ ਕੰਟੈਕਟ ਕਿੰਨਾ ਰਹਿੰਦਾ ਆਪਣੇ ਦੋਸਤਾਂ ਨਾਲ। ਠੀਕ ਹੈ, ਓਕੇ, ਤਾਂ ਆਪਾਂ ਨੂੰ ਉੱਥੇ ਦਿਖ ਕੀ ਰਿਹਾ, ਵੈਨ ਵੀ ਲੁੱਕ ਐਟ ਜਿਹੜਾ ਮੈਨ ਵਾਲਾ ਗ੍ਰਾਫ ਹੈਗਾ, ਬਿਟਵੀਨ ਦ ਏਜ ਆਫ 18 to 45 ਇੱਕ ਕਾਫੀ ਲਾਈਕ ਸਲੋਪ ਹੈਗੀ ਡਾਊਨਵਰਡਸ, ਰਾਈਟ, ਜਿੱਥੇ ਇੰਟਰਸਟ ਗਿਰਿਆ ਕਿ ਲਾਈਕ ਉਹ ਇਹਨਾਂ ਕੰਟੈਕਟ ਨਹੀਂ ਕਰ ਰਹੇ ਆਪਣੇ ਫਰੈਂਡਸ ਐਂਡ ਫੈਮਿਲੀ ਨਾਲ। ਉਸ ਤੋਂ ਬਾਅਦ ਨੋਟਿਸ ਦਿਸ, ਜਿਹੜਾ 45 ਤੋਂ ਲੈ ਕੇ 64 ਦੀ ਰੇਂਜ ਹੈਗੀ ਆ, ਉਹਦੇ ਵਿੱਚ ਇੱਕ ਉਹ ਕਰਵ ਆ ਰਿਹਾ ਕਾਫੀ ਉੱਤੇ, ਰਾਈਟ, ਇੱਕ ਬੰਪ ਆਇਆ ਉੱਤੇ ਨੂੰ ਜਾ ਕੇ, ਰਾਈਟ। ਐਂਡ ਸੇਮ ਥਿੰਗ ਉਸ ਤੋਂ ਬਾਅਦ ਕੀ ਹੋ ਰਿਹਾ, ਫਿਰ ਇਟ ਜਸਟ ਗੋਜ਼ ਡਾਊਨਵਰਡਸ, ਰਾਈਟ, ਜਿਹੜਾ ਇੰਟਰਸਟ ਹੈਗਾ ਲਾਈਕ ਉਹਦੇ ਬਾਅਦ ਵਾਲੀ ਉਮਰ ਵਿੱਚ, right, it goes down. They, what happens with women, it's same thing, ठीक है, between the age of 18 and 35 there's a downward slope. ਉਸ ਤੋਂ ਬਾਅਦ the interest kind of goes up until the age of 55 to 64 ਦੇ ਵਿੱਚ interest ਉੱਤੇ ਜਾ ਰਿਹਾ, ਉਸ ਤੋਂ ਬਾਅਦ it starts going down again. overall ਕੀ ਹੈ, ਥੱਲੇ ਆਇਆ, ਥੋੜਾ ਉੱਤੇ ਚੜਿਆ, ਫਿਰ ਥੱਲੇ ਜਾ ਰਿਹਾ। so that's the overall trend of things, right? so there you go. now ਹੁਣ ਆਪਾਂ ਇਹਦੇ ਬਾਰੇ ਕੀ ਸਟੇਟਮੈਂਟ ਦੇ ਸਕਦੇ ਹਾਂ, check this out. The overall trend for both groups is 2 periods of decline with a large increase in the middle. Men, however, show a slight decrease in later years. ਵੀ overall ਦੋਨਾਂ ਵਿੱਚ ਇੱਕ decline ਹੈਗਾ, middle ਵਿੱਚ ਇੱਕ increase ਹੈਗਾ, right? ਪਰ ਜਦੋਂ ਆਪਾਂ men ਦੀ ਕਹਾਣੀ ਵੇਖਦੇ ਹਾਂ, men, however, right? ਤੁਸੀਂ ਵੇਖਿਆ subject, linking word, ਉਸ ਤੋਂ ਬਾਅਦ statement, ਜਿਹੜੀ ਬਾਅਦ ਵਾਲਾ ਲਾਈਕ ਗ੍ਰਾਫ ਹੈ ਉਹ ਥੱਲੇ ਗਿਰ ਰਿਹਾ, ਤਾਂ ਆਪਾਂ ਉੱਥੇ ਕਹਿ ਰਹੇ ਕਿ ਉਹਨਾਂ ਦਾ ਬਾਅਦ ਵਿੱਚ contact decline ਹੋ ਰਿਹਾ। so you know that, there you go, that's how you use it. ਠੀਕ ਹੈ, ਇਹ ਇੱਕ another technique ਹੈਗੀ ਜਿਹੜੀ ਤੁਸੀਂ use ਕਰ ਸਕਦੇ linking words ਨਾਲ। so make sure you use it, ਹਮੇਸ਼ਾ ਇਹ ਨਹੀਂ ਪਾਉਣਾ ਕਿ linking word ਪਾਤਾ ਫਿਰ ਉਸ ਤੋਂ ਬਾਅਦ comma ਪਾਇਆ sentence ਲਿਖਤਾ, ਨਹੀਂ, bring the subject ahead, ਉਸ ਤੋਂ ਬਾਅਦ linking word ਪਾਓ। ਠੀਕ ਹੈ, make sure ਤੁਸੀਂ ਦੋਨਾਂ ਨੂੰ comma ਪਾਤੇ, like linking word ਤੋਂ ਪਹਿਲਾਂ comma, linking word ਤੋਂ ਬਾਅਦ comma, then you write your statement, right? so this is what we did in this answer as well. let's have another look. okay, next school tip, check this out. ਆ pronouns ਨੂੰ ਚੈੱਕ ਕਰੋ, just have a look at this. ਹੁਣ ਜਦੋਂ ਵੀ ਤੁਹਾਡੇ ਕੋਲ ਕੋਈ ਸੈਂਟੈਂਸ ਆਉਂਦਾ ਹੈ ਜਿਹਦੇ ਵਿੱਚ ਕੋਈ ਨਾਊਨ ਆ ਰਿਹਾ ਜਾਂ ਕੋਈ ਪ੍ਰੋਸੈਸ ਆ ਰਹੀ ਹੈ ਜਾਂ ਸਮਥਿੰਗ where it's a noun, ਤੁਸੀਂ ਉਹਦੇ ਬਾਰੇ ਜਦੋਂ ਦੋ ਜਗ੍ਹਾ ਗੱਲ ਕਰਨੀ ਹੈ ਨਾ, ਇੱਕ ਜਗ੍ਹਾ ਤਾਂ ਤੁਸੀਂ ਉਹ ਨਾਊਨ ਨੂੰ ਮੈਂਸ਼ਨ ਕਰ ਦਿਓ, ਦੂਜੀ ਜਗ੍ਹਾ refer it with a pronoun. ਠੀਕ ਹੈ, here's what I mean. look at this example. Older workers were more likely to feel unskilled, yet they were least likely to take up formal training. Okay, ਤੁਸੀਂ ਇੱਥੇ ਕੁਝ ਨੋਟਿਸ ਕੀਤਾ, ਸਟਾਰਟਿੰਗ ਵਿੱਚ ਕੀ ਕੀਤਾ ਆਪਾਂ, 올ਡਰ ਵਰਕਰਸ ਦੀ ਗੱਲ ਕਰ ਰਹੇ ਹਾਂ, ਕੌਮੇ ਤੋਂ ਬਾਅਦ ਆਪਾਂ ਕੀ ਐਡ ਕਰਤਾ, ਦੇ, ਆਪਾਂ 올ਡਰ ਵਰਕਰਸ ਨੂੰ 2 ਵਾਰ ਨਹੀਂ ਲਿਖਿਆ, ਰਾਈਟ, ਕਿਉਂਕਿ ਰੈਪੀਟੇਸ਼ਨ ਹੋਊਗੀ, ਬੁਰਾ ਲੱਗਦਾ ਦੇਖਣ ਨੂੰ, ਪਲੱਸ ਵੈਨ ਯੂ ਐਡ ਦੇ, ਪ੍ਰੋਨਾਊਨ ਤੁਸੀਂ ਐਡ ਕਰਤਾ, ਉੱਥੇ ਤੁਸੀਂ 올ਡ ਵਰਕਰ ਨੂੰ ਰੈਫਰ ਕਰਤਾ ਉਹਦੇ ਨਾਲ ਦੇ ਨਾਲ, ਦੈਟ ਇਜ਼ ਅ ਗੁੱਡ ਟੈਕਨੀਕ। ਇਹ ਵੀ ਲਿੰਕਿੰਗ ਵਰਡਸ ਹੈਗੇ ਆ, ਠੀਕ ਹੈ, ਇਹ ਵਰਡਸ ਨੂੰ ਯੂਜ਼ ਕਰਨਾ ਸ਼ੁਰੂ ਕਰੋ। ਠੀਕ ਹੈ, ਜਿੱਥੇ ਵੀ ਤੁਹਾਨੂੰ ਲਾਈਕ ਕਿਤੇ ਨਾਊਨ ਦੀ ਗੱਲ ਹੋ ਰਹੀ ਹੈ, ਸਟਾਰਟ ਰੈਫਰਿੰਗ ਟੂ ਦਮ ਇਨ ਦ ਫਰਦਰ
ਜਿਹੜੇ ਸੈਂਟੈਂਸ ਆ ਰਹੇ ਆ ਉਹਦੇ ਵਿੱਚ ਤੁਸੀਂ ਪ੍ਰੋਨਾਊਨ ਯੂਜ਼ ਕਰੋ ਤੇ ਜਸਟ ਟਾਕ ਅਬਾਊਟ ਇਟ ਦੈਟ ਵੇ। ਹੁਣ ਲੈਟਸ ਮੂਵ ਔਨ ਟੂ ਦ ਨੈਕਸਟ ਟ੍ਰਿਕ। ਤੁਸੀਂ ਆਹ ਦੋ ਵਰਡਸ ਦੇਖੋ, ਆਫ ਵਿਚ, ਆਫ ਹੂਮ। ਇਹਨਾਂ ਦੋਨਾਂ ਨੂੰ ਨਾ ਯੂਜ਼ ਕਰਨਾ ਸ਼ੁਰੂ ਕਰੋ ਆਪਣੀ ਡੇਟਾ ਵਿੱਚ ਜਦੋਂ ਤੁਸੀਂ ਬੋਲਣਾ ਕਿਸੇ ਚੀਜ਼ ਬਾਰੇ। ਰੈਫਰ ਟੂ ਥਿੰਗਸ ਦੈਟ ਵੇ। ਇਹਦੇ ਨਾਲ ਤੁਹਾਡੀ ਕੋਹੀਜ਼ਨ ਵਧੂਗੀ, ਠੀਕ ਹੈ। ਜਿਹੜਾ ਬੰਦਾ ਪੜ੍ਹ ਰਿਹਾ ਉਹਨੂੰ ਪੜ੍ਹਨ 'ਚ ਸੌਖਾ ਲੱਗੂਗਾ ਤੇ ਇਟ ਜਸਟ ਮੇਕਸ ਥਿੰਗਸ ਈਜ਼ੀਅਰ ਫॉर एवरीवन। ऑफ कोर्स ਤੁਹਾਡੀ ਵੋਕੈਬਲਰੀ ਵਧੂਗੀ, ਤੁਹਾਡੇ ਲਿੰਕਿੰਗ ਵਰਡਸ ਵਧ ਰਹੇ ਹੈ, just makes you look smarter, and of course you are smarter if you're using these. Now check this sentence out. The country has 4 distinct seasons, 2 of which have some rainfall. ਪਹਿਲਾਂ ਆਪਾਂ ਕੀ ਗੱਲ ਕੀਤੀ, ਕੰਟਰੀ ਦੇ 4 ਸੀਜ਼ਨਸ ਦੀ। ਬਾਅਦ ਵਿੱਚ ਆਪਾਂ ਕੀ ਕਰਤਾ, 2 of which। ਇਹਨਾਂ ਚਾਰਾਂ ਚੋਂ 2 ਜਿਹੜੇ ਹੈਗੇ ਆ, 2 of which ਆਪਾਂ ਯੂਜ਼ ਕੀਤਾ ਇੱਥੇ ਲਿੰਕਿੰਗ ਵਰਡ, ਰਾਈਟ। ਤਾਂ there you go, another one, use it like that। ਡੇਟਾ ਨੂੰ ਲਾਈਕ ਇੱਦਾਂ ਲਾਈਕ ਜੇ ਕਿਸੇ ਲਾਈਕ ਇੱਕ ਗਰੁੱਪ ਬਾਰੇ ਗੱਲ ਕਰ ਰਹੇ ਹੋ ਤੇ ਉਹ ਗਰੁੱਪ 'ਚ ਤੁਸੀਂ ਕੁਝ ਤੋੜ ਕੇ ਕਿਸੇ ਚੀਜ਼ ਬਾਰੇ ਗੱਲ ਕਰਨੀ ਆ, of which, there you go, of which। ਤਾਂ use it like that। ਤੇ finally substitution, use this technique as much as you can। ਇਹਦੇ ਨਾਲ ਤੁਹਾਡੇ ਬਹੁਤ ਵਧੀਆ ਰਿਜ਼ਲਟਸ ਆ ਸਕਦੇ ਹਨ, ਰਾਈਟ। ਓਕੇ, ਚੈੱਕ ਥੀਸ ਵਰਡਸ ਆਊਟ। ਤੁਸੀਂ ਇਹ ਵਰਡਸ ਨੂੰ ਪਿਕ ਕਰ ਲਓ, ਤੁਹਾਡੇ ਸੈਂਟੈਂਸ ਵਿੱਚ ਕੋਈ ਜੇ ਪਾਰਟ ਹੈਗਾ ਉਹਨੂੰ ਰਿਪਲੇਸ ਕਰੋ, ਸਬਸਟੀਟਿਊਟ ਕਰੋ ਇਹਨਾਂ ਵਰਡਸ ਨਾਲ। Here I'll show you what I mean, look at this example. The water needs to cool down, to do so it passes through a cooling coil। ਵੀ ਜਿਹੜਾ ਪਾਣੀ ਹੈ ਇਹਨੂੰ ਠੰਡਾ ਹੋਣਾ ਪੈਣਾ, ਜਿਹੜੀ ਹੁਣ ਪ੍ਰੋਸੈਸ ਹੈ ਠੰਡੇ ਹੋਣ ਦੀ, to do so it needs to go through a cooling coil, right? There we go, that's how you use it। ਤੁਸੀਂ ਉਹਨੂੰ ਦੁਬਾਰਾ ਕੂਲਿੰਗ ਡਾਊਨ ਨੂੰ ਯੂਜ਼ ਨਹੀਂ ਕੀਤਾ, ਤੁਸੀਂ ਕੂਲਿੰਗ ਡਾਊਨ ਨੂੰ ਸਬਸਟੀਟਿਊਟ ਕਰਤਾ, ਟੂ ਡੂ ਸੋ। ਉਹ ਪ੍ਰੋਸੈਸ ਨੂੰ ਆਪਾਂ ਸਬਸਟੀਟਿਊਟ ਕਰਤਾ, ਸੋ ਦੈਟਸ ਹਾਊ ਯੂ ਯੂਜ਼ ਇਟ। ਸੋ ਦੇयर ਯੂ ਗੋ। ਹੁਣ ਤੁਹਾਨੂੰ ਪਤਾ ਲਿੰਕਿੰਗ ਵਰਡਸ ਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਆ, ਕਿੰਨੇ ਟਾਈਪ ਦੇ ਲਿੰਕਿੰਗ ਵਰਡਸ ਹੈਗੇ ਆ ਤੇ ਹਾਊ ਯੂ ਕੈਨ ਐਕਚੁਅਲੀ ਗੋ ਅਬਾਊਟ ਯੂਜ਼ਿੰਗ ਦੈਮ, ਟੈਕਨੀਕਸ ਕੀ ਹੈਗੀਆਂ, ਸਟਰਕਚਰ ਕੀ ਦੇਣਾ ਆਪਣੇ ਆਨਸਰ ਨੂੰ। ਮੇਕ ਸ਼ੋਰ ਯੂ ਪ੍ਰੈਕਟਿਸ ਦਿਸ, ਠੀਕ ਹੈ। ਲਿੰਕਿੰਗ ਵਰਡਸ ਚੱਕ ਲਓ, ਠੀਕ ਹੈ। ਡੇਟਾ ਪੁਆਇੰਟਸ ਚੱਕ ਲਓ, ਲਾਈਕ ਡੇਟਾ ਸੈਟ ਚੱਕ ਲਓ ਪ੍ਰੈਕਟਿਸ ਦੇ, ਐਂਡ ਦੈਨ ਜਸਟ ਗੋ ਅਬਾਊਟ ਰਾਈਟਿੰਗ ਯੂਰ ਆਨਸਰਸ, ਠੀਕ ਹੈ। This would really help you out, ਕਿਉਂਕਿ ਜਿੰਨਾ ਤੁਸੀਂ ਪ੍ਰੈਕਟਿਸ ਕਰੋਗੇ, ਜਿੰਨਾ ਤੁਸੀਂ ਲਿੰਕਿੰਗ ਵਰਡਸ ਨੂੰ ਆਪਣੇ ਆਨਸਰਸ ਵਿੱਚ ਪਾਓਗੇ, it just makes your data more presentable, easy to understand, comprehensible। like overall structure ਆਪਾਂ ਬੜੇ easily overview ਦੇ ਸਕਦੇ ਹਾਂ। ਜਿਹਨੇ ਪੜ੍ਹਨੀ ਹੋਊਗੀ ਰਿਪੋਰਟ, ਭਾਵੇਂ ਤੁਹਾਡਾ ਐਗਜ਼ਾਮੀਨਰ ਹੈਗਾ IELTS ਦਾ, ਭਾਵੇਂ they are your boss in the future ਜਿਹਦੇ ਵਾਸਤੇ ਤੁਸੀਂ ਰਿਪੋਰਟਾਂ ਲਿਖਣੀਆਂ ਬਿਜ਼ਨਸ ਦੀਆਂ, ਜਾਂ ਫਿਰ it's a report that you have to write for your school। it's good to have these skills, so make sure you learn them, you practice them, practice as much as you can, because that's the most important part। so I hope you like the video, right? ਤੇ ਆਪਣੇ friends ਨੂੰ ਜਿਨ੍ਹਾਂ ਨੂੰ ਕੋਈ ਦਿੱਕਤ ਆ ਰਹੀ ਹੈ ਉਹਨਾਂ ਨਾਲ ਵੀ share ਕਰੋ, so that they can learn more about using linking words। ਤੇ don't forget to like, share and subscribe ਤੇ ਆਪਣੇ notifications ਵੀ on ਕਰਿਓ। see you in the next video।